लंदन दे विच रेफरेंडम 2020 दे नाम ते 12 अगस्त नूं रैली होण जा रही है। भारतीय खुफिया एजेंसियां नूं जानकारी मिली है कि पाकिस्तान दी शह ते पूरा कम हो रहा है। कर्नल मल्ली इस पूरे मामले दे विच मास्टरमाइंड है, मेरे नाल MS बिट्टा ने। बिट्टा साहब, किस तरीके नाल देखदे हो पाकिस्तान दी एक बार फिर इस साजिश है कि पंजाब दा माहौल बिगाड़िया जावे? कर्नल मल्ली 12 अगस्त दी रैली दे विच अहम रोल जिहड़ा अदा कर रहा है, मास्टरमाइंड कहा जा रहा है। देखो, जिहड़ा कर्नल मल्ली है IS की खुफिया एजेंसी के नाम का संबंध है और एक खुफिया एजेंसी वालों जो मैनू लगता है, जो खबरों तो लगता है, खुफिया एजेंसी वालों सिलेंटेड है परमजीत सिंह पम्मा पन्नू, इन्हों सारा पैसा फंडिंग उतों आए। और तुम हैरान होवोगे कि 85% तो भी ज़्यादा गुरु महाराज जो पवित्र सिख प्रदेशों के कोई इन्होंने नाल नहीं, हिंदुस्तान के कोई सिख समाज इन्होंने नाल खड़ा नहीं, चाहे पंजाब तो बाद। सारा फंडिंग का चक्कर है पाकिस्तान की जी साजिश है कि पंजाब के अंदर दोबारा टैररिज्म को रिवाइव करना, दोबारा खालिस्तान के भड़काऊ बयान दे के रौला पाना, ये सारी पाकिस्तान की साजिश है। सानू इन चीज़ों सीरीयस नहीं लेना चाहिए, सरकारों सीरीयस लेना चाहिए। ये जेडे परमजीत पम्मा वर्गे, असी डिमांड करांगे, असी इन चीज़ों बिल्कुल चुप हो के बैठ के सी अमन शांति करते डिमांड करांगे। हुण ये परमजीत सिंह पम्मा वर्गे जेडे टैररिस्ट जेडे वांटड ने पंजाब दे विच भुल्लर वांगू लैके आओ, फिर इन्हों पता लगे डिप्रैशन का शिकार की होंगे, भुल्लर हूँ मारता फिर तरले इन्हों लगेगा पता, अब साडा स्टैप होएगा, सानू डराउण की कोशिश ना करे कोई, ना डरे ना डरेंगे ना करी डरे। पन्नू ये कह रहे हैं कि अमन शांति के नाल रैली कड़ी जाएगी, लगता है कि अमन शांति के नाल सही तरीके नाल रैली कड़ी जा रही है, इसके पीछे पाकिस्तान? मैनू गल दसो, कोई पन्नू नहीं, कोई परमजीत सिंह पम्मा नहीं, ये पाकिस्तान ISI के मोहरे ने। मैं तेन फिर बार बार कहना, पूरा दुनिया के हिंदुस्तान के विदेशों च बैठा सिख समाज, मैनू कोई दस दौ भी इन्हों खड़ा है, अपने अपने कारोबार करते, गुरु महाराज जी पवित्र जी साड़ी सोच है उन्होंने प्रफुल्लित करते हैं विदेशों के कोने कोने के ये 10 लोग ने जोड़े गुरु महाराज जी पवित्र जी साड़ा समाज है उन्होंने बदनाम विदेशों हिंदुस्तान करने की कोशिश कर। खुफिया एजेंसियों को जानकारी मिली कि कर्नल मल्ली जिन्होंने चौधरी साहब भी कहा जाता है वो इस पूरे प्लान के कर रहे हैं, इसका नाम भी बकायदा ऑपरेशन एक्सप्रेस रखा है। नहीं, अखबारों के फोटो चौधरी की आ चुकी है साहब, तो तुम कह सकते हो चौधरी की फोटो भी अखबार के आ चुकी है। ये क्लीयर है पाकिस्तान का जिहड़ा नकाब है खुल चुका है, पाकिस्तान जिहड़ा कश्मीर के हारदा जा रहा पूरी तरह, हुण पाकिस्तान पंजाब नूं निशाना बनाने की कोशिश कर रहा है। पहला टैररिज्म फैलाया 247 भेज के, फिर नार्को टैररिज्म फैला के साडी नौजवान पीढ़ी नूं खराब किया, हुण उह पंजाब च चाहुंदा पंजाब च ना टैररिज्म हुण है ना आएगा, हुण कोई अमन शांति है, साडा कोई किसी तरह का पंजाब के हालात नॉर्मल ने, ये सिर्फ कोशिश पाकिस्तान ISI वालों। भारत सरकार मांग कर रही थी कि UK गवर्नमेंट इस पर बैन लगावे, लेकिन खारिज कर दी गई है, भारत की कूटनीति विदेश नीति फलोप साबित हुई। मैं समझता भी हुण भारत को विदेश मंत्रालय को सोचना पड़ेगा कि ये 12 तरीक तो बाद उन्होंने अंबैसडर बुलाए, उत्थे कोई अपने इतों के ऑफिसर भेजे, उत्थे जाके गल कर कि ये लोग पूरी दुनिया के साडे पवित्र साडे प्रफुल्लित करने वाले गुरु महाराज सिक्खी नूं पूरी नूं बदनाम कर रहे हैं, साडे हिंदुस्तान नूं बदनाम कर रहे हैं, इन्हां नूं साडे हिंदुस्तान के हवाले करे जिहड़े उत्थे टैररिस्ट वेले बैठे ने जिन्हां दे ISI दे इशारे ते काम करदे, जे विदेशां साडे हिंदुस्तान च वड़न ने उन्हां नूं वापस लैण दी अगली, जिस दिन हिंदुस्तान की सरकार ये परमजीत सिंह पम्मा वर्गे होर जिहड़े साडे वांटड ने इन्हां नूं वापस लैण दी मंग करेगी, मैं तुहानूं दस्सां इस ते हो जाणगे। असी हिंदुस्तान च रहने, पंजाब हिंदुस्तान का एक हिस्सा, फर्क नहीं, हिंदुस्तान का गुरु महाराज का पवित्र एक भी सिख, पंजाब समाज का एक भी समाज का कोई व्यक्ति, चाहे गर्म दलिया है चाहे कोई है, किसी ने एक स्टेटमेंट दी इन्हों के समर्थन च मैंने दसे, नहीं जो विदेशों बैठे ने वो इन्हों का विरोध कर रहे हैं, वो भी कितना कितने इल्जाम लग रहे हैं कि जरा यह पूरा फंडिंग हो रही है जिन्हों रेफरेंडम 2020 का नाम दिता है सिख और जस्टिस वालों करवाया जा रहा है वो बकायदा पाकिस्तान के इशारे से करवाया जा रहा है। समझदा भी जो गर्मशाली की तुम गल करते हो जो विरोध करते हैं, मैं उन्होंने बारे को माड़ा शब्द नहीं कहना चाहता, वो समझ चुके हो गए कि ISI की साजिश है, उन्होंने जो साडे हिंदुस्तान की सरकार साडे पंजाब के साडे पॉलिटिशियन साढ़े तो कोई छिटवे गिले हो सकते हैं, कोई 84 के दंगिया का मामला है, कोई पंजाब दे विच टैररिज्म का रिवाइव किवें होया, साडे राजनीतिक लोगों दी गलतियां नाल होया, साडे पंजाब च ड्रग्स का माहौल इन्ने सालों तो चल रहा, कईयां नूं छिटवे गिले हो सकते हैं,
ਉਹ ਅਸੀਂ ਸਾਡਾ ਫਰਜ਼ ਬਣਦਾ ਜਿਹੜੇ ਅਸੀਂ ਪੰਜਾਬ ਦੇ ਪੋਲੀਟੀਸ਼ੀਅਨ ਉਹਨੂੰ ਠੀਕ ਕਰਨ ਦੀ ਅਸੀਂ ਕੋਸ਼ਿਸ਼ ਕਰੀਏ। ਪੰਜਾਬ ਪਹਿਲਾਂ ਹੀ ਕਾਲੇ ਦੌਰ ਤੋਂ ਬਾਹਰ ਨਿਕਲਿਆ, 80 ਦਾ ਦਹਾਕਾ ਹੋਵੇ, 90 ਦਾ ਦਹਾਕਾ ਹੋਵੇ, ਜੋ ਹਾਲਾਤ ਬਣੇ ਸੀਗੇ ਬੜੀ ਮੁਸ਼ਕਲ ਕਾਬੂ ਪਾਏ ਗਏ। ਹੁਣ ਲੱਗਦਾ ਕਿ ਉਹ ਹਾਲਾਤ ਫਿਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਸ਼ਮੀਰ ਤੋਂ ਬਾਅਦ ਪੰਜਾਬ ਨੂੰ ਸੋਫਟ ਟਾਰਗੇਟ ਜਿਹੜਾ ਪਾਕਿਸਤਾਨ ਬਣਾ ਰਿਹਾ, ਇਸ ਤਰੀਕੇ ਦੇ ਫੰਡੇ ਬਣਾ ਕੇ ਯੂਥ ਨੂੰ ਬਰਗਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੋਸ਼ਿਸ਼ ਦੇਖੋ, ਪੰਜਾਬ ਨੂੰ ਤਾਂ ਹਮੇਸ਼ਾ ਪਾਕਿਸਤਾਨ ਨੇ ਕੋਸ਼ਿਸ਼ ਕੀਤੀ, ਕਿਉਂਕਿ ਸਰਹੱਦ ਨਾਲ ਹੈ, 50 ਕਿਲੋਮੀਟਰ ਦਾ ਰਸਤਾ ਅੰਮ੍ਰਿਤਸਰ ਤੋਂ ਸਰਹੱਦ ਨਾਲ ਆ, ਪੂਰੀ ਕੋਸ਼ਿਸ਼ ਹੋਈ। ਪਰ ਇਹ ਮੈਂ ਤੁਹਾਨੂੰ ਦਾਅਵਾ ਕਰਦਾ, ਪੰਜਾਬ ਦੇ ਵਿੱਚ ਹੁਣ ਇਹੋ ਜਿਹੇ ਹਾਲਾਤ ਨਹੀਂ ਬਣ ਸਕਦੇ ਕਿਸੇ ਸੂਰਤ। ਲੇਕਿਨ ਲੱਗਦਾ ਨਹੀਂ ਕਿ ਭਾਰਤ ਸਰਕਾਰ ਇਸ ਮਸਲੇ 'ਤੇ ਗੰਭੀਰ ਨਜ਼ਰ ਨਹੀਂ ਆਈ, ਜ਼ਿਆਦਾ ਉਹਨਾਂ ਨੇ ਸਟੈਪ ਨਹੀਂ ਚੱਕੇ। ਪੰਜਾਬ ਸਰਕਾਰ ਵੀ ਲਗਾਤਾਰ ਇਹ ਕਹਿੰਦੀ ਰਹੀ ਕਿ ਇਨਪੁੱਟ ਮਿਲੇ ਨੇ, ਜਿਸ ਤਰੀਕੇ ਨਾਲ ਜੋ ਪਿੱਛੇ ਕਿਲਿੰਗ ਹੋਈਆਂ, ਲਗਾਤਾਰ ਇਹ ਕਿਹਾ ਜਾ ਰਿਹਾ ਕਿ ਇਹ ਚੀਜ਼ਾਂ ਪੰਜਾਬ ਦਾ ਮਾਹੌਲ ਵਿਗਾੜ ਰਹੀਆਂ। ਤੁਸੀਂ ਗੱਲ ਦੇ, ਹਰ ਚੀਜ਼ ਪੁਲਿਸ 'ਤੇ ਛੱਡਣੀ, ਹਰ ਚੀਜ਼ ਸਰਕਾਰ 'ਤੇ ਛੱਡਣੀ। ਅਸੀਂ ਤਾਂ ਬਗੈਰ ਵਰਦੀ ਤੋਂ ਕੰਮ ਕਰਦੇ। ਇੱਕ ਚੰਗੇ ਪੋਲੀਟੀਸ਼ੀਅਨ ਹੋਣ ਦੇ ਨਾਤੇ ਸਾਰੀ ਪੋਲੀਟੀਕਲ ਪਾਰਟੀਆਂ ਇਹ ਵੀ ਜ਼ਿੰਮੇਵਾਰੀਆਂ ਨਿਭਾਉਣੀਆਂ ਚਾਹੀਦੀਆਂ। ਵਿਰੋਧ ਕਰਨ, ਇਕੱਲੀ ਚੌਧਰ ਦੀ ਭੁੱਖ ਪੰਜਾਬ ਦੇ ਵਿੱਚ, ਆ ਚੌਧਰ ਦੀ ਭੁੱਖ ਤੋਂ ਇਲਾਵਾ ਕੁਛ ਨਹੀਂ ਰਹਿ ਗਿਆ। ਕੋਈ ਪੋਲੀਟੀਕਲ ਪਾਰਟੀ ਲੈ ਲਓ, ਚੌਧਰ ਦੀ ਭੁੱਖ, ਪੰਜਾਬ ਸਾਡਾ ਕਿੱਥੇ ਜਾ ਰਿਹਾ, ਕਿਉਂ ਪੰਜਾਬ ਸਾਡਾ ਕਿੱਥੇ ਜਾ ਰਿਹਾ, ਸਾਡੀਆਂ ਗਲਤੀਆਂ ਨਾਲ ਜਾ ਰਹੀਆਂ, ਕਿਉਂ ਵਿਦੇਸ਼ਾਂ ਦੇ ਵਿੱਚ ਲੋਕ ਸਾਡੇ ਬਾਰੇ ਮਾੜੇ ਸ਼ਬਦਾਂ ਦਾ ਪ੍ਰਯੋਗ ਕਰਦੇ ਨੇ। ਅਸੀਂ ਚੌਧਰ ਦੀ ਭੁੱਖ ਦੇ ਜਿਹੜੇ ਪੋਲੀਟੀਸ਼ੀਅਨ ਆ, ਸਾਡੀਆਂ ਗਲਤੀਆਂ ਨਾਲ ਸਾਨੂੰ ਮਾੜੇ ਸ਼ਬਦ। ਪੰਨੂ ਹੋਰਾਂ ਨੂੰ ਕੀ ਕਹਿਣਾ ਚਾਹੋਗੇ ਜਿਸ ਤਰੀਕੇ ਨਾਲ ਉਹ ਰੈਫਰੈਂਡਮ 2020 ਕਰਵਾ ਰਹੇ ਨੇ? ਇਹ ਕਹਿ ਰਹੇ ਨੇ ਕਿ ਸਹੀ ਤਰੀਕੇ ਨਾਲ ਕਰਵਾਇਆ ਜਾਏਗਾ ਰੈਲੀ, ਜਿਹੜੀ ਅਮਨ ਸ਼ਾਂਤੀ ਨਾਲ ਕੀਤੀ ਜਾਏਗੀ। ਅਮਨ ਸ਼ਾਂਤੀ ਨਾ ਸ਼ਾਂਤੀ, ਮੈਂ ਤੁਹਾਨੂੰ ਫਿਰ ਕਹਿੰਦਾ, ਅਸੀਂ ਇਹਨਾਂ ਲੋਕਾਂ ਨੂੰ ਸੀਰੀਅਸ ਨਹੀਂ ਲੈਂਦੇ, ਤੁਸੀਂ ਵੀ ਸੀਰੀਅਸ ਨਾ ਲਓ। ਇਹ ਪਾਕਿਸਤਾਨ ਦੇ ਏਜੰਟ ਨੇ, ਪਿੱਛੇ ਪਾਕਿਸਤਾਨ ਦੀ ISI ਹੈ, ਮੁਖੱਠੇ ਨੇ, ਇਹ ਮੁਖੱਠੇ ਨੇ। ਮੈਂ ਫਿਰ ਕਹਿਣਾ ਚਾਹੁੰਦਾ, ਤੁਸੀਂ ਮੇਰੀ ਗੱਲ ਨੂੰ ਕੱਢ ਰਹੇ ਹੋ। ਇਹ ਵੀ ਕਿਹਾ ਜਾ ਰਿਹਾ ਕਿ ਦੀਨਾਨਗਰ ਹਮਲਾ ਹੁੰਦਾ, ਗੁਰਦਾਸਪੁਰ ਹਮਲਾ ਹੁੰਦਾ, ਪਠਾਨਕੋਟ ਹਮਲਾ ਹੁੰਦਾ, ਉਸ ਪਿੱਛੇ ਵੀ ਇਹੀ ਚੀਜ਼ਾਂ ਸੀਗੀਆਂ, ਇਹੀ ਲਿੰਕ ਜਿਹੜਾ ਉਹ ਨਿਕਲ ਕੇ ਸੁਣੋ ਸੁਣੋ ਜੇ ਹਮਲੇ ਕਰਨ ਦੀ ਕੋਸ਼ਿਸ਼ ਕਰਨਗੇ ਨਾ, ਇੱਕ ਗੱਲ ਯਾਦ ਰੱਖਣਾ, ਦੀਨਾਨਗਰ ਦੀ ਘਟਨਾ ਅਤੇ ਪਠਾਨਕੋਟ ਦੀ ਘਟਨਾ ਤੋਂ ਬਾਅਦ ਸਰਕਾਰਾਂ ਦੇ ਕੰਨ ਖੋਲ੍ਹਤੇ ਦੇ ਨਾਲੇ ਜਿਹੜੇ ਫੌਜ ਦੇ ਜਵਾਨਾਂ ਨੇ ਕਿਹਾ ਮਾਰੋ ਟਕਾ ਕੇ ਗੋਲੀਆਂ, ਇੱਕ ਦਾ ਫੌਜ ਉਹ ਜਵਾਬ ਦੇਖਿਆ, ਕਸ਼ਮੀਰ 'ਚ ਕੀ ਹੋ ਰਿਹਾ, ਸਮਝੌਤਾ ਤਾਂ ਨਹੀਂ ਕੀਤਾ ਨਾ। ਤੁਸੀਂ ਕੋਈ ਵੀ ਇਹੋ ਜਿਹੀ ਹਰਕਤ ਕਰਾਉਣ ਦੀ ਕੋਸ਼ਿਸ਼ ਕਰੋਗੇ, ਹੁਣ ਸਾਡੀ ਫੋਰਸ ਜਵਾਬ ਦੇਣ ਨੂੰ ਟਕਾ ਕੇ ਬੈਠੀ, ਔਰ ਤੁਹਾਨੂੰ ਉੱਥੋਂ ਲੈ ਕੇ ਵੀ ਆਏਗੀ ਪੰਨੂ ਵਰਗਿਆਂ ਨੂੰ। ਇਹਨਾਂ ਨੇ ਜੇ ਸਾਡੇ ਪੰਜਾਬ ਦੇ ਅੰਦਰ, ਸਾਡੇ ਹਿੰਦੁਸਤਾਨ 'ਚ ਕੋਈ ਇਹੋ ਜਿਹੇ ਹਮਲੇ ਹੁੰਦੇ ਨੇ, ਬੇਗੁਨਾਹਾਂ ਦਾ ਕਤਲੇਆਮ ਹੁੰਦਾ ਹੈ, ਬੰਬ ਬਲਾਸਟ ਹੁੰਦੇ ਨੇ, ਤੁਸੀਂ ਮੂਹਰੇ ਸਾਰੀ ਪਿਕਚਰ ਤੁਹਾਡੇ ਆ ਚੁੱਕੀ ਹੈ। ਕੱਲ੍ਹ ਨੂੰ ਸਰਕਾਰਾਂ ਤੁਹਾਨੂੰ ਮੰਗ ਕਰਨਗੀਆਂ ਵੀ ਸਮਾਂਟਡ ਨੇ ਸਾਨੂੰ ਹਿੰਦੁਸਤਾਨ 'ਚ ਦਿਓ, ਫਿਰ ਤੁਸੀਂ ਦੇਖੋ ਫਿਰ ਤੁਸੀਂ ਕੀ ਕਰੋਗੇ। 12 ਨੂੰ ਲੰਡਨ 'ਚ ਰੈਲੀ ਹੋਣ ਜਾ ਰਹੀ ਹੈ, ਤੁਸੀਂ ਦਿੱਲੀ 'ਚ ਪ੍ਰਦਰਸ਼ਨ ਕਰਨ ਜਾ ਰਹੇ ਹੋ, ਕਿੱਥੇ ਪ੍ਰਦਰਸ਼ਨ ਕਰੋਗੇ, ਕੀ ਕੁਛ ਤੁਹਾਡਾ ਪ੍ਰਦਰਸ਼ਨ? 9 ਜਾਂ 10 ਨੂੰ ਸਾਡਾ ਪ੍ਰੋਗਰਾਮ ਬਣ ਰਿਹਾ, ਅਸੀਂ ਪ੍ਰਦਰਸ਼ਨ ਕਰਾਂਗੇ। UK ਅੰਬੈਸੀ ਦੇ ਖਿਲਾਫ ਸਾਡਾ ਪ੍ਰਦਰਸ਼ਨ ਹੋਵੇਗਾ ਕਿ ਇਹ ਜਿਹੜੇ ਉੱਥੇ ਪੰਜਾਬ ਦੇ ਸਾਡੀ ਗੁਰੂ ਮਹਾਰਾਜ ਜੀ ਪਵਿੱਤਰ ਸਿੱਖੀ ਨੂੰ ਬਦਨਾਮ ਪੂਰੇ ਦੁਨੀਆਂ 'ਚ, ਵਿਦੇਸ਼ਾਂ 'ਚ, ਹਿੰਦੁਸਤਾਨ 'ਚ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਇਹਨਾਂ ਦੇ ਤੁਸੀਂ ਬੈਨ ਲਾਓ ਔਰ ਇਹਨਾਂ ਲੋਕਾਂ 'ਤੇ ਸਖ਼ਤ ਨਿਗਾਹ ਰੱਖੋ, ਕਿਉਂਕਿ ਟੈਰਰਿਜ਼ਮ ਜਿਹੜੀ ਸਮੱਸਿਆ, ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਟੈਰਰਿਜ਼ਮ ਹੈ, ਉਹ ਬੜੀ ਵੱਡੀ ਸਮੱਸਿਆ। ਕਾਬਲ ਦੇ ਵਿੱਚ ਕੀ ਹੋਇਆ, ਸਾਡੇ ਸਿੱਖ ਸਮਾਜ ਦੇ ਲੋਕਾਂ ਨੂੰ ਲਾਈਨ 'ਚ ਖੜਿਆ ਕਰਕੇ ਮਾਰਤਾ, ਔਰ ਉਹ ਕਿੱਥੇ ਸੀ ਪੰਨੂ, ਔਰ ਉਹ ਕਿੱਥੇ ਸੀ ਇਹ ਪੰਮਾ, ਸਾਡੇ ਉਹ ਸਿੱਖ ਸਮਾਜ ਦੇ ਲੋਕਾਂ ਨੂੰ ਮਾਰ ਦਿੱਤਾ ਜਿੱਥੇ ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੇ ਐਡੇ ਵੱਡੇ ਰਾਜ ਕੀਤੇ, ਉਹਨਾਂ ਤੋਂ ਤੁਸੀਂ ਨਾ ਬੋਲੇ। ਕਸ਼ਮੀਰ ਦੇ ਅੰਦਰ ਸਾਡੇ ਸਿੱਖ ਸਮਾਜ ਦੇ ਲੋਕ ਗੁੰਮ ਹੋ ਕੇ ਬੈਠੇ ਨੇ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਤੂੰ ਉੱਥੇ ਕੋਲੋਂ ਕਿੱਥੇ, ਤੁਸੀਂ ਕਿੱਥੇ ਬੈਠੇ? ਕਹਿੰਦੇ ਭਾਰਤ ਸਰਕਾਰ ਨੇ ਧੱਕਾ ਕੀਤਾ, 34 ਸਾਲਾਂ 'ਚ ਇਨਸਾਫ਼ ਨਹੀਂ ਮਿਲਿਆ, ਇਸ ਤਰੀਕੇ ਨਾਲ ਕਿਸ ਚੀਜ਼ ਦਾ ਇਨਸਾਫ਼ ਦੀ ਗੱਲ ਕਰਦੇ ਨੇ? ਟੈਰਰਿਜ਼ਮ ਕੌਣ ਲਿਆਇਆ ਸੀ? ਠੀਕ ਹੈ, ਪੋਲੀਟੀਕਲ ਪਾਰਟੀਆਂ ਦੀ ਗਲਤੀ ਨਾਲ ਟੈਰਰਿਜ਼ਮ ਆਇਆ, ਮੰਨਿਆ ਮੈਂ ਇਸ ਗੱਲ ਨੂੰ, ਉਹਨਾਂ ਦੀਆਂ ਗਲਤੀਆਂ ਸੀ। ਤੁਸੀਂ ਕਿਹੜਾ ਇਨਸਾਫ਼ ਮੰਗਦੇ ਹੋ? ਤੁਸੀਂ ਪੰਜਾਬ ਲਈ ਕੀ ਕੀਤਾ? ਤੁਸੀਂ ਪੰਜਾਬ ਲਈ ਚੰਗਾ ਕੀ ਸੋਚਿਆ? ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਖਾਲਿਸਤਾਨ ਦਾ ਮਤਲਬ ਤਾਂ 10 ਦਿਨ ਕੀ ਹੈ, ਫਿਰ ਮੈਂ ਉੱਥੇ ਆਵਾਂਗਾ, ਕੀ ਨੰਦੇੜ ਸਾਹਿਬ, ਕੀ ਲਖਪਤ ਸਾਹਿਬ ਗੁਰਦੁਆਰਾ ਗੁਜਰਾਤ ਸਾਹਿਬ, ਕੀ ਪਟਨਾ ਸਾਹਿਬ, ਕੀ ਬੰਗਲਾ ਸਾਹਿਬ, ਕੀ ਰਕਾਬਗੰਜ ਸਾਹਿਬ, ਕੀ ਅਸੀਂ ਪਾਸਪੋਰਟ ਨਾਲ ਹੀ ਸਾਨੂੰ ਭੇਜੋਗੇ ਵਿਦੇਸ਼ੀ ਗੁਰੂ ਮਹਾਰਾਜ ਦੇ ਸਿੱਖਾਂ ਨੂੰ, ਜਾਂ ਪੰਜਾਬ ਦੇ ਸਿੱਖਾਂ ਨੂੰ, ਜਾਂ ਉੱਥੋਂ ਦੇ ਸਿੱਖ ਵਾਪਸ ਆਉਣਗੇ ਇੱਥੇ? ਤੁਸੀਂ ਹੈ ਕੌਣ ਹੋ, ਕਿਸ ਚੀਜ਼ ਦੇ ਸਾਡੇ ਧਰਮ ਦੇ ਠੇਕੇਦਾਰ? ਮੈਨੂੰ ਜਵਾਬ ਦਿਓ। ਤੁਹਾਨੂੰ ਲੱਗਦਾ ਕਿ ਪੰਨੂ ਹਰਾਂ ਨੂੰ, ਪੰਮਾ ਹਰਾਂ ਨੂੰ ਇੱਕ ਵਾਰੀ ਇਸ ਵੇਲੇ ਪੰਜਾਬ ਆਉਣਾ ਚਾਹੀਦਾ, ਹਾਲਾਤ ਦੇਖਣੇ ਚਾਹੀਦੇ ਆ ਪੰਜਾਬ 'ਚ? ਕੋਈ ਨਹੀਂ ਕਹਿੰਦਾ, ਮੈਂ ਕਹਿੰਦਾ ਮੇਰੇ ਨਾਲ ਇੱਕ ਵਾਰੀ ਬਹਿਸ ਕਰ ਲਏ ਪੰਨੂ, ਪੰਮਾ ਪੁੰਮਾ ਦੇ ਛੱਡੋ, ਇਹਦੇ ਨਾਲ ਮੈਂ ਕੀ ਬਹਿਸ ਕਰਨੀ ਹੈ, ਬੇਗੁਨਾਹਾਂ ਦਾ ਕਾਤਲ, ਪੰਨੂ ਮੇਰੇ ਨਾਲ ਬਹਿਸ ਕਰ ਲਏ? ਓਪਨ ਚੈਲੇਂਜ ਦੇ ਰਹੇ ਹੋ? ਮੈਂ ਅਰੇ ਮੈਨੂੰ ਕਿਸ ਗੱਲ ਦਾ ਡਰ ਹੈ? ਮੈਂ ਇਹਨਾਂ ਤੋਂ ਨਾ ਪਹਿਲਾਂ ਡਰਿਆ ਨਾ ਹੁਣ ਡਰਿਆ, ਸਾਹਮਣੇ ਗੋਲੀਆਂ ਦਾ ਜਵਾਬ, ਸਾਹਮਣੇ ਲੜਾਈ ਲੜੀ ਆ। ਕਿਸ ਗੱਲ ਦੀ ਬਹਿਸ ਕਰੇ? ਖਾਲਿਸਤਾਨ ਦੇ ਮੁੱਦੇ ਤੇ ਬਹਿਸ ਕਰੇ? ਮੈਂ ਕਿਹਾ ਕਿਸੇ ਮੁੱਦੇ ਤੇ ਬਹਿਸ ਕਰ ਲੇ, ਸਿੱਖ ਸਮਾਜ ਦੇ ਮੁੱਦੇ ਤੇ ਬਹਿਸ ਕਰ ਲੇ। ਮੈਂ ਇਤਿਹਾਸਕਾਰ ਨਹੀਂ ਹਾਂ, ਮੈਂ ਪ੍ਰਵਚਨਕਾਰੀ ਨਹੀਂ ਹਾਂ, ਮੈਂ ਇਤਿਹਾਸ ਨੂੰ ਨਹੀਂ ਜਾਣਦਾ, ਪਰ ਜਿੰਨਾ ਗੁਰੂ ਮਹਾਰਾਜ ਜੀ ਇਤਿਹਾਸ ਨੂੰ ਜਾਣਨਾ, ਜਿੰਨਾ ਵਿਦੇਸ਼ਾਂ ਦੇ ਵਿੱਚ ਬੈਠੇ ਉੱਪਰ ਗੁਰੂ ਮਹਾਰਾਜ ਦੀ ਸਿੱਖੀ
ਉਹ ਸਿੱਖ ਸਮਾਜ ਬਾਰੇ ਗੱਲਾਂ ਕਰਾਂਗਾ ਜਦੋਂ ਕਿ ਮੈਂ ਉਹ ਸਿੱਖ ਸਮਾਜ ਬਾਰੇ ਮੈਂ ਕਦੀ ਮਿਲਿਆ ਨਹੀਂ ਉਹਨਾਂ ਨੂੰ ਪਰ ਮੈਨੂੰ ਇੰਨਾ ਪਤਾ ਸਾਡਾ ਗੁਰੂ ਮਹਾਰਾਜ ਦਾ ਪਵਿੱਤਰ ਸਿੱਖ ਸਾਡੇ ਹਿੰਦੁਸਤਾਨ ਸਾਡੇ ਪੰਜਾਬ ਤੋਂ ਜ਼ਿਆਦਾ ਗੁਰੂ ਮਹਾਰਾਜ ਦੀ ਪਵਿੱਤਰ ਸਿੱਖੀ ਨੂੰ ਪ੍ਰਫੁੱਲਤ ਕਰਦਾ ਦਿਲ ਨਾਲ ਕਰਦਾ ਉਹਨਾਂ ਇਹਨਾਂ ਚੀਜ਼ਾਂ ਨਾਲ ਕੋਈ ਲੈਣਾ ਦੇਣਾ ਨਹੀਂ ਮੈਂ ਵਿਦੇਸ਼ ਦੇ ਬਾਰੇ ਗੱਲ ਕਰਾਂਗਾ ਆ ਜੇ ਜਦੋਂ ਮਰਜ਼ੀ ਆ ਜੇ ਆ ਜੇ ਤਾਂ MS ਬਿੱਟਾ ਓਪਨ ਚੈਲੰਜ ਜਿਹੜਾ ਉਹ ਪੰਨੂ ਹਰਾਂ ਨੂੰ ਦੇ ਰਹੇ ਨੇ ਕਿ ਮੇਰੇ ਨਾਲ ਆ ਕੇ ਬਹਿਸ ਕਰਨ ਹਰ ਮੁੱਦੇ ਤੇ ਬਹਿਸ ਕਰਨ ਨੂੰ ਤਿਆਰ ਨੇ ਨਾਲ ਹੀ ਨਾਲ 9 ਤੇ 10 ਅਗਸਤ ਨੂੰ ਜਿਹੜਾ ਵੈ ਉਹ ਯੂਕੇ ਅੰਬੈਸੀ ਦੇ ਬਾਹਰ ਦਿੱਲੀ ਵਿੱਚ ਜਿਹੜਾ ਪ੍ਰਦਰਸ਼ਨ ਕਰਨ ਜਾ ਰਹੇ ਨੇ ਔਰ ਇਹ ਕਿਹਾ ਜਾ ਰਿਹਾ ਕਿ ਭਾਰਤ ਸਰਕਾਰ ਪੰਮੇ ਵਰਗਿਆਂ ਨੂੰ ਵਾਪਸ ਭਾਰਤ ਲੈ ਕੇ ਆਵੇ ਔਰ ਇਸ ਪੂਰੀ ਜੋ ਘਟਨਾਕ੍ਰਮ ਹੋ ਰਿਹਾ ਜੋ ਰੈਲੀ ਹੋ ਰਹੀ ਹੈ ਜੋ ਰੈਫਰੈਂਡਮ 2020 ਦਾ ਜ਼ਿਕਰ ਕੀਤਾ ਜਾ ਰਿਹਾ ਇਹ ਪਾਕਿਸਤਾਨ ਦੀ ਸ਼ਹਿਰ ਤੇ ਹੋ ਰਿਹਾ ਪਾਕਿਸਤਾਨ ਇਸ ਪੂਰੇ ਮਾਮਲੇ 'ਚ ਫੰਡਿੰਗ ਕਰ ਰਿਹਾ ਵੀਡੀਓ ਜਰਨਲਿਸਟ ਅੰਕਿਤ ਜੈਨ ਦੇ ਨਾਲ ਪੰਕਜ ਕਪਾਹੀ ਨਿਊਜ਼ 18 ਦਿੱਲੀ